घर के अंदर आया कितने कमरों में आया बेड़े में? तो जैसे अभी खाने पीने की दिक्कत आ रही है, रोटी खाना खाना घर में खाते हैं? सर जी मेरा नाम राजकुमार है। हाँ जी सर जी, संजय गांधी कलोनी है, ये हल्का पूर्वी एरिया जिहड़ा कि उमेश शर्मा दे ते एमएलए साडे संजय तलवार जी दे एरिया जांदा आ। हुण पानी खड़ा हैगा, किहड़ा पानी हैगा तुहानूं? पानी सीवर दा ही ब्लॉक हैगा। अजी किन्नी वारी उन्होंने कंप्लेंट कराई है, जदों भी जांदे आ, हुण उन्होंने बिल्कुल हद लाती आ, वो बगैर पैसे तो कम नहीं करदे। कौन नहीं कर, कौन पैसे मंगदे आ जिहड़े सीवर वाले? सीवर मैन अजी किन्नी वारी उन्होंने कहा पूरा मल्ला जदों आंदे आ, लियाओ जी पैसे, लियाओ जी पैसे, कि अजकल महंगाई तां वैसे ही बड़ी आ। किन्ने पैसे मंगदे? वह कहते लिया भी 50,000 रुपये कट्ठे करो, 500-700 कट्ठा होता से देरी का भी ला जाओ। ऐतकी उन्होंने मूँह ज्यादा व्डा, ढिड ज्यादा व्डा हो गया कल। तो अभी कंप्लेट काउंसलर को की? अभी काउंसलर को गए हैं जी, काउंसलर सुनवाई नहीं करता। उन्हें की किया इतने दो तीन नुमाइंदे छेड़े हुए हैं, वह कहता उन्होंने मिलो, उन्होंने मिले आते हम तक की कही आराम अपने बैठे होंगे दफ्तर में, ना कोई सुनवाई करता। वह कहता उमेश शर्मा को जाओ, उमेश शर्मा कहता ओको जाओ, फोन करो तो फोन हूँ जो फोन नहीं चकते जी। हूँ जो पानी बारिश का पानी है या नहीं? बारिश का नहीं, पानी सीवरे का जी। जिम्मेवारी आप पटाओ, असि क्यों लोगों ने लड़िए, काम का तुहाडा आ। तो जिहड़ियां दिक्कतां आ रहियां तुहानूं कि होर नाल दिक्कतां आ रही? सानूं मेन दिक्कत आ जी सब तो ज्यादा सीवरेज दी जी। लोगों ने तुहानूं एक बेड़ा दिखाने, वो अंदर पूरा पानी भरिया होया, छोटे छोटे बच्चे आ, मेरे ख्याल 3-4 बच्चे ने, वो करे पानी गंदे पानी डिग दे पे। तो बीमारी पानी भी गंदा है? हाँ जी, पीने का पानी ठीक है। तो बीमारी जिदा कह पीने का पानी फायदा कि जो अभी बाहर बह गए कोठे बह गए रोटी ना खा सके, ऐसी स्मैल आती है। तो जो सानू इन्ना पता सर, कांग्रेस नूं डुबाउण वाले इहोजे नुमाइंदे ही हुंदे आ, कांग्रेस पार्टी नहीं डुबदी। जदों थले दा नुमाइंदा इदां दा हो जांदा ना, वो काम नहीं करूगा नैचुरली। आखी जे कांग्रेस हरूगी तां इन्हां दे बदौलत ही हरूगी। साडे एरिया दे विचों मैनूं नहीं उम्मीद कि इन्हां नूं कोई वोट पै जावे। जे बीमारी दी गल करिए, बीमारी दे असर किस तरह, मतलब बीमारी दा असर ज्यादा है? सारा इह पैसा रब गरीब भरिया होया, इह बीमारी दा असर ज्यादा है। असीं कहिंदे आ जदों किसे एमएलए ने जां किसे कौंसलर ने आना हुंदा आ, उदों फटाफट ओह कहिंदे जे इत्थे सफाई करा दो, टीटी छड्ड दिओ जी इत्थे, ताकि लीडर नूं स्मैल ना आवे। तुसीं असीं कहिंदे बगैर दस्सो एक वारी इत्थे गेड़ा तां मारो। किन्नी देर आई है तुहाडे इलैक्शनां दे जिहड़े बाद उमेश शर्मा जी आए ने एरिया च? नहीं आए जी, बिल्कुल नहीं आए, कदी नहीं आए। सिर्फ हुण आए सी वोटां लैण वास्ते, वो भी एम एल ए साहब नाल सीगे। असीं उन्हां नूं कोई कहदा कि एम एल ए साहब तुहाडा निघा स्वागत है करदे असीं, लेकिन शर्मा जी नूं ना मिलाओ, क्योंकि इन्होंने बिल्कुल एक रुपया नहीं लाया कलोनी दे उत्ते। इन्होंने आके पुछया मैनूं, उन्होंने भी क्या कहिंदे चलो कोई नहीं, कहिंदे अगे तो ध्यान करांगे। मतलब अजे कोई मतलब पुख्ता जो इंतजाम अजे कोई नहीं किया, जिहदे नाल कोई सीवरेज सफाई नहीं की? जी नगर निगम नाल गल करिए, कमिश्नर साहब नूं मिले हो, तुसीं मेयर साहब नूं मिले हो, कहिंदे भी इदां दे जिहड़े हालात ने? मेयर साहब तां कोई साडे जाण दा मौका नहीं मिलदा जी, ना ही इह दिंदे आ। जदों असीं जांदे आ उत्थे शिकायत करी नहीं जी, असीं तुहाडे कोल बंदा पहुंच गया तुहानूं 10 मिंट च, वो 10 मिनट मुड़ गया, हुण 20 जांदे मुड़ गया, कम्म कार करन वाले बंदे आ जी। हुण जां तां असीं पेट पालांगे ते जां फिर मेयर साहब दे कोलों गेड़े डालेंगे। हाँ जी, गेड़े पावांगे। ਹਾਂਜੀ ਭਾਅ ਜੀ, ਕੀ ਨਾਮ ਤੁਹਾਡਾ? ਮੇਰਾ ਨਾਮ ਸੁਸ਼ਮਾ ਹੈ ਜੀ। ਸੁਸ਼ਮਾ ਜੀ, ਏਰੀਆ ਦੇ ਵਿੱਚ ਜਿੱਦਾਂ ਹਾਲਾਤ ਨੇ ਇਸ ਟਾਈਮ ਦੇ ਉੱਤੇ? ਹਾਂਜੀ, ਬੜੇ ਗੰਦੇ ਨੇ ਜੀ।
ਬਹੁਤ ਔਰ ਅੱਜ ਦੇ ਨਹੀਂ ਹੈਗੇ ਨਾ ਇਹ ਥੋੜਾ ਘੱਟ ਬੋਲ ਰਹੇ ਨੇ ਇਹ 20-25 ਸਾਲ ਮੈਨੂੰ ਇੱਥੇ ਰਹਿੰਦਿਆਂ ਹੋ ਗਏ 20-25 ਸਾਲਾਂ ਤੋਂ ਇਹੀ ਕੰਮ ਚੱਲੇ ਆ ਰਿਹਾ ਕੋਈ ਕੁਛ ਨਹੀਂ ਕਰਦਾ ਇੱਥੇ ਜੇ ਸੀਵਰੇਜ ਵਾਲਿਆਂ ਕੋਲ ਜਾਂਦੇ ਆ ਤੇ ਪੈਸੇ ਮੰਗਦੇ ਆ ਉਹ ਦਿੰਦਾ ਉਹ ਨਹੀਂ ਦਿੰਦਾ ਫਿਰ ਇੱਕ ਦੂਜੇ ਨੂੰ ਗਾਲੀਆਂ ਦਿੰਦੇ ਆਪਣੇ ਮੈਂ ਝਗੜਾ ਹੁੰਦਾ ਲਗਾ ਹੁਆ ਹੈ ਆਗੇ ਕਿਤਨਾ ਕੂੜੇ ਕਾ ਢੇਰ ਲਗਾ ਵਾਂ ਅਗਰ ਕੋਈ ਕੂੜਾ ਗੱਟਾ ਕਰਦੇ ਤੇ ਉਹ ਨਹੀਂ ਜੀਨੇ ਦਿੱਤੀ ਹੈ ਗਾਲੀ ਗਲੋਚ ਬਹੁਤ ਬੁਰਾ ਹਾਲ ਹੈ ਛੋਟੇ ਬੱਚਿਆਂ ਦੀ ਗੱਲ ਕਰੀਏ ਛੋਟੇ ਬੱਚਿਆਂ ਦੀ ਗੱਲ ਛੋਟੇ ਬੱਚੇ ਡਿੱਗਦੇ ਫਿਰਦੇ ਨੇ ਪਾਣੀ 'ਚ ਕੋਈ ਦਾ ਮੂੰਹ ਭਰ ਰਿਹਾ ਕਿਸੇ ਦਾ ਸਿਰ ਭਰ ਰਿਹਾ ਤੇ ਜੇ ਬਿਮਾਰੀ ਦਾ ਨਿਯੋਤਾ ਪੂਰਾ ਮਿਲ ਰਿਹਾ ਹੈਗਾ ਇੱਥੇ ਬਿਮਾਰੀ ਦਾ ਪੂਰਾ ਪੂਰਾ ਜੀ ਪੂਰਾ ਮਿਲਦਾ ਹੈ ਸਰਕਾਰ ਵੋਟਾਂ ਲੈਣ ਆਉਂਦੀ ਹੈ ਉਦੋਂ ਤੁਸੀਂ ਵੋਟਾਂ ਹੀ ਪਾਉਂਦੇ ਹੋ ਹੱਥ ਜੋੜਦੇ ਨੇ ਉਦੋਂ ਜੀ ਤੇ ਹੁਣ ਜਿਲ੍ਹੇ ਦਾ ਇਲੈਕਸ਼ਨ ਹੁਣ ਤੁਹਾਡੇ ਅਗਰ ਆਉਣ ਵਾਲੇ ਟਾਈਮ ਦੇ ਵਿੱਚ ਵੀ ਕੌਂਸਲਰ ਦੇ ਇਲੈਕਸ਼ਨ ਆ ਰਹੇ ਆ MLA ਸਾਹਿਬ ਆਏ ਸੀਗੇ ਤੁਹਾਡੇ ਕੋਲ ਗੇੜਾ ਮਾਰਿਆ ਤੁਸੀਂ ਉਦੋਂ ਕਿਉਂ ਨਹੀਂ ਸਮੱਸਿਆ ਉਹਨਾਂ ਨੂੰ ਦੱਸੀ ਜੀ ਬਹੁਤ ਬੋਲਿਆ ਜੀ ਜਿੰਨਾ ਹੀ ਮੈਂ ਬੋਲੀਆਂ ਕੋਈ ਨਹੀਂ ਬੋਲਿਆ ਹੋਣਾ ਇੱਥੇ ਆਏ ਸੀਗੇ ਉਮੇਸ਼ ਸ਼ਰਮਾ ਦੇ ਆਏ ਸੀਗੇ ਮੇਰੀ ਗੱਲ ਸੁਣੋ ਲਗਾ ਖੜ ਕੇ ਉਸ ਟਾਈਮ ਚੱਲਦਾ ਸੀ ਸੀਵਾ ਚੱਲਦਾ ਸੀ ਮੈਂ ਉਹਨਾਂ ਦੀ ਜਨਾਨੀਆਂ ਦੀ ਬਹੁਤ ਬੇਇੱਜ਼ਤੀ ਕੀਤੀ ਮੈਂ ਕਿਹਾ ਤੁਸੀਂ ਇੱਧਰ ਰਹਿ ਲਓਗੇ ਸਾਡੇ ਨਿਆਣੇ ਬਿਮਾਰ ਹੋ ਰਹੇ ਕਹਿੰਦੀ ਵਾਕੇ ਮੈਂ ਇੱਧਰ ਸਲਵਾਰ ਚੱਕ ਚੱਕ ਕੇ ਗਈ ਹਾਂ ਅਸੀਂ ਡਾਕਟਰ ਹਾਂ ਜੀ ਡਾਕਟਰ ਸਵਾ ਡਾਕਟਰ ਹੈ ਉਹ ਡਾਕਟਰ ਆਇਆ ਸੀ ਨਹੀਂ ਜਦ ਵੋਟਾਂ ਲੈਣੇ ਤੋਂ ਡਾਕਟਰ ਵੀ ਆਏ ਸਭ ਕੋਈ ਆਇਆ ਯਹਾਂ ਪੇ ਤਾਂ ਸਭ ਆ ਗਏ ਸੀਗੇ ਉਮੇਸ਼ ਸਰ ਤੇ ਹੁਣ ਜਿਹੜੀ ਸਮੱਸਿਆ ਤੁਹਾਡੀ ਹੈ ਜੋ ਉਸ ਤਰ੍ਹਾਂ ਖੜੀ ਹੈਗੀ ਆ ਕੀ ਅਪੀਲ ਕਦੀ ਵੀ ਨਹੀਂ ਹੋਈ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜਿਹੜੇ ਕੀ ਇੱਥੇ ਨਮਿੰਦਾ ਆਂਦੇ ਨੇ ਸਾਡੀ ਸਮੱਸਿਆ ਦਾ ਹੱਲ ਹੋਣਾ ਚਾਹੀਦਾ ਦੁਬਾਰੇ ਸਰਕਾਰ ਵੈਸੇ ਨਹੀਂ ਆਣੀ ਚਾਹੀਦੀ ਇੱਥੇ ਸਾਡੇ ਕੋਲ ਇੱਦਾਂ ਦਾ ਅਸੀਂ ਜਾਂਦੇ ਹਾਂ ਕੋਈ ਸੁਣਵਾਈ ਨਹੀਂ ਕਰਦਾ ਨਾ ਕੋਈ MLA ਸੁਣਵਾਈ ਕਰਦਾ ਆ ਤੇ ਨਾ ਕੋਈ ਕੌਂਸਲਰ ਸੁਣਵਾਈ ਕਰਦਾ ਆ ਹੁਣ ਅੱਗੇ ਕੀ ਮੰਗ ਕਰਦੇ ਤੁਸੀਂ ਜਿਹੜੇ ਇਸ ਵੇਲੇ ਹਾਲਾਤ ਨੇ ਤੁਹਾਡੇ ਅਸੀਂ ਮੰਗ ਕਰਦੇ ਹਾਂ ਕਿ ਭਾਈ ਇਹ ਸਾਡਾ ਕਲੋਨੀ ਦਾ ਸੁਧਾਰ ਹੋਣਾ ਚਾਹੀਦਾ ਸਾਡੀਆਂ ਸੜਕਾਂ ਗਲੀਆਂ ਬਣਨੀਆਂ ਚਾਹੀਦੀਆਂ ਸੀਵਰੇਜ ਜਿਹੜਾ ਆ ਉਹ ਪਾਣੀ ਦੇ ਪੈਣੇ ਚਾਹੀਦੇ ਜੇ ਸੜਕ ਦੀ ਗਲੀ ਦੀ ਗੱਲ ਕਰੀਏ ਪਿੱਛੇ ਤੁਹਾਡੇ ਜਿਹੜੀ ਗਲੀਆਂ ਕੰਮ ਰੋਕ ਦਿੱਤਾ ਗਿਆ ਤੁਹਾਡੇ ਇੱਧਰ ਗਲੀਆਂ ਵੀ ਨਹੀਂ ਪੱਕੀਆਂ ਕੀਤੀਆਂ ਨਹੀਂ ਕੀਤੀਆਂ ਜੀ ਅਸੀਂ ਕਿਹਾ ਬੜਾ ਕਿਹਾ ਸੀ ਕਿਉਂ ਇੱਧਰ ਕਿਉਂ ਉਹ ਕਹਿੰਦੇ ਜੀ ਸਾਡੇ ਏਰੀਆ 'ਚ ਨਹੀਂ ਆਉਂਦਾ ਕੌਂਸਲਰ ਨੇ ਕਿਹਾ ਕੌਂਸਲਰ ਕਹਿੰਦਾ ਹਾਂਜੀ ਤੇ ਜਿਹੜੇ ਕੌਂਸਲਰ ਤੁਹਾਡੇ ਵਾਰਡ ਦਾ ਉਮੇਸ਼ ਸ਼ਰਮਾ ਹੀ ਹੈ ਹਾਂਜੀ ਸਾਡੇ ਤੇ ਉਹਨੂੰ ਗੱਲ ਨਹੀਂ ਕੀਤੀ ਤੁਸੀਂ ਪਿੱਛੇ ਇੱਕ ਗਲੀ 'ਚ ਛੱਡ ਗਏ ਹੋ ਅੱਗੇ ਕੰਮ ਜਿਹੜਾ ਗਲੀ ਦੇ ਨਹੀਂ ਉਹ ਜੀ ਸੁਣਦਾ ਨਹੀਂ ਕਿਹਨੂੰ ਕਵਾਂਗੇ ਉਹ ਤਾਂ ਮੱਝ ਮੂਰੇ ਨਾਲ ਬੀਣ ਵਜਾਉਣ ਵਾਲਾ ਕੰਮ ਹੈ ਤੇ ਜੇ MLA ਦੇ ਨਾਲ ਗੱਲ ਕਰੀਏ MLA ਕੀ ਕਹਿ ਰਹੇ ਨੇ ਤੁਸੀਂ ਉਹਨਾਂ ਕੋਲ ਜਾਣਾ ਸੀਗਾ ਵੀ ਸਾਡਾ ਵਾਰਡ ਅਸੀਂ ਉਹਨਾਂ ਕੋਲੇ ਵੀ ਗਏ ਸੀਗੇ ਉਹ ਕਹਿੰਦੇ ਜੀ ਕੋਈ ਨਹੀਂ ਹੋ ਜਾਏਗਾ ਜੀ ਤੁਸੀਂ ਚੱਲੋ ਅਸੀਂ ਆਨੇ ਆ ਮੁੜ ਕੇ ਮੋਇਆ ਆਂਦਾ ਇੱਥੇ ਵੋਟਾਂ ਲੈਣ ਤੋਂ ਬਾਅਦ ਕੋਈ ਨਹੀਂ ਆਉਂਦਾ ਹਾਂ ਵੋਟਾਂ ਲੈਣ ਤੋਂ ਬਾਅਦ ਤਾਂ ਕੋਈ 5 ਸਾਲਾਂ ਬਾਅਦ ਉਦਣ ਜ ਆਇਆ ਸੀਗਾ ਉਹ ਫੇਰੀ ਕਰਨ ਕਿ ਵੋਟਾਂ ਮੈਨੂੰ ਪਾਇਓ MLA ਉਦਣ ਜ਼ਰੂਰ ਆਇਆ ਸੀ ਉਦਣ ਆਪਾਂ ਬਹੁਤ ਬੋਲੇ ਸੀਗੇ ਅਤੇ ਮੈਨੂੰ ਸਾਰਿਆਂ ਨੇ ਕਿਹਾ ਹੈ ਕਿ ਇਹਦੀ ਜਵਾਨ ਨਹੀਂ ਚੰਗੀ ਹੈਗੀ ਕਿੱਦਾਂ ਬੋਲਦੀ ਹੈ ਅਤੇ ਆਪਣੀ ਤਾਂ ਜਵਾਨ ਨਹੀਂ ਹੋਣੀ ਚੰਗੀ ਜਦ ਤੱਕ ਸਾਡੀ ਗਲੀਆਂ ਦਾ ਸੁਧਾਰ ਨਹੀਂ ਹੁੰਦਾ ਆਪਾਂ ਤਾਂ ਮਾੜਾ ਹੀ ਬੋਲਾਂਗੇ ਸੱਚੇ ਬੰਦੇ ਨੇ ਸਾਰੀ ਗੱਲ ਮੌਕੇ 'ਤੇ ਅਸੀਂ ਆਏ ਹਾਂ ਕੌਂਸਲਰ ਉਮੇਸ਼ ਸ਼ਰਮਾ ਜੀ ਦੇ ਦਫ਼ਤਰ ਆਏ ਹਾਂ ਪਰ ਉਹਨਾਂ ਦਾ ਦਫ਼ਤਰ ਲੱਗ ਰਿਹਾ ਕਿ ਇਸ ਵੇਲੇ ਦਫ਼ਤਰ 'ਚ ਕੋਈ ਵੀ ਨਹੀਂ ਬੈਠਾ ਹੋਇਆ ਇਸ ਵੇਲੇ ਉਹਨਾਂ ਦਾ ਆਫਿਸ ਬੰਦ ਹੋ ਚੁੱਕਾ ਹੋਇਆ ਕੋਈ ਵੀ ਕਾਰਿਆਕਰਤਾ ਉਹਨਾਂ ਦਾ ਜਿਹੜਾ ਇੱਥੇ ਮੌਜੂਦ ਨਹੀਂ ਹੈ ਲੋਕ ਲੱਗਾ ਹੋਇਆ ਪਰ ਇਸ ਟਾਈਮ ਦੇ ਉੱਤੇ ਦੇਖਿਆ ਗਿਆ ਕਿ ਡਿਊਟੀ 'ਤੇ ਮੌਜੂਦ ਨਹੀਂ ਨੇ ਪਰ ਜਿਹੜੀ ਸਮੱਸਿਆ ਆ ਮਹੱਲੇ ਵਾਲਿਆਂ ਦੀ ਉੱਦਾਂ ਦੀ ਉੱਦਾਂ ਹੀ ਖੜ੍ਹੀ ਹੈਗੀ ਆ ਔਰ ਉਹਨਾਂ ਦੀ ਸ਼ਿਕਾਇਤ ਮਹੱਲੇ ਵਾਲਿਆਂ ਦੀ ਸ਼ਿਕਾਇਤ ਦਰਜ ਕਰਨ ਵਾਲਾ ਵੀ ਇੱਥੇ ਕੋਈ ਨਹੀਂ ਹੈਗਾ ਅਸੀਂ ਐਕਸ਼ਨ ਸਾਹਿਬ ਨੂੰ ਵੀ ਗੱਲ ਕਰਾਂਗੇ ਮੌਕੇ 'ਤੇ ਜਾ ਕੇ ਦੇਖਾਂਗੇ ਨਗਰ ਨਿਗਮ ਐਕਸ਼ਨ ਸਾਹਿਬ ਨਾਲ ਵੀ ਮਿਲਣ ਦੀ ਕੋਸ਼ਿਸ਼ ਕਰਾਂਗੇ ਇੱਕ ਸੰਜੇ ਗਾਂਧੀ ਕਲੋਨੀ ਤਾਜਪੁਰ ਰੋਡ ਦੇ ਵਿੱਚ ਇੱਕ ਏਰੀਆ ਹੈਗਾ ਜਿਹਦੇ ਵਿੱਚ ਕੌਂਸਲਰ ਨਾਲ ਸਾਡੀ ਗੱਲ ਹੋਈ ਸੀਗੀ ਉਹਨਾਂ ਨੇ ਕਿਹਾ ਕਿ ਐਕਸ਼ਨ ਸਾਹਿਬ ਨੂੰ ਅਸੀਂ ਕਈ ਵਾਰ ਦਰਖਾਸਤ ਦੇ ਚੁੱਕੇ ਹਾਂ ਸੰਜੇ ਗਾਂਧੀ ਕਲੋਨੀ ਦਾ ਪਰ ਉਹ ਨਹੀਂ ਆ ਰਹੇ ਕਾਰਪੋਰੇਸ਼ਨ ਦੇ ਕੋਈ ਮੁਲਾਜ਼ਮ ਨਹੀਂ ਆ ਰਿਹਾ ਔਰ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਇੱਥੋਂ ਮਤਲਬ ਜੇ ਅਸੀਂ ਸਫਾਈ ਕਰਾਉਂਦੇ ਹਾਂ ਅਤੇ ਸੀਵਰੇਜ ਮੈਨ ਜਿਹੜੇ ਆ ਪੈਸੇ ਲੈ ਕੇ ਸਾਡੇ ਕੋਲ ਕੰਮ ਕਰਦੇ ਨੇ ਕੀ ਮੈਟਰ ਹੈ ਸਰ ਜਿਹੜੀ ਸੰਜੇ ਗਾਂਧੀ ਕਲੋਨੀ ਹੈ ਇਹ ਸੀਵਰ ਅਤੇ ਵਾਟਰ ਸਪਲਾਈ ਮੇਨਟੇਨੈਂਸ ਹੈ ਜਿਹੜੀ ਉਹ ਪੁੱਡਾ ਦੇ ਅੰਡਰ ਆਉਂਦੀ ਹੈ ਮਿਊਨਸੀਪਲ ਕਾਰਪੋਰੇਸ਼ਨ ਲੁਧਿਆਣੇ ਦੇ ਵਿੱਚ ਨਹੀਂ ਹੈ ਆਪਣੇ ਕੋਲ ਤਾਜਪੁਰ ਰੋਡ ਵਾਲੀ ਜਿਹੜੀ ਮੇਨ ਤਾਜਪੁਰ ਰੋਡ ਟੈਂਕੀ ਦਾ ਏਰੀਆ ਵਿਜੈਨਗਰ ਜਿਹੜੀ ਟੈਂਕੀ ਦਾ ਏਰੀਆ ਜਿਹੜੀ ਹੁਣ ਡਿਮੋਲਿਸ਼ ਹੋ ਚੁੱਕੀ ਹੈ ਉਹ ਏਰੀਆ ਉਹ ਆਪਣੇ MC ਦੇ ਵਿੱਚ ਹੈ ਜਿਹੜੀ ਅੰਦਰ ਕਲੋਨੀ ਦੀ ਸੀਵਰ ਅਤੇ ਵਾਟਰ ਸਪਲਾਈ ਦੀ ਮੇਨਟੇਨੈਂਸ ਹੈ ਉਹ ਸਾਰੀ ਪੁੱਡਾ ਜਾਂ ਗਲਾਡਾ ਕੋਲ ਸਰ ਕਿਤੇ ਨਾ ਕਿਤੇ ਲੱਗ ਰਿਹਾ ਫਿਰ ਜਿਹੜੇ ਕੌਂਸਲਰ ਨੇ ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ ਕਿ ਅਸੀਂ ਕਹਿਤਾ ਹੈ ਮੈਂ ਕੁਛ ਕੋਈ ਵਿਊ ਪੁਆਇੰਟ ਆਪਣਾ ਨਹੀਂ ਦੱਸੂੰਗਾ ਮੈਂ ਸਿਰਫ ਇੰਨੀ ਕਹਿਣਾ ਚਾਹੂੰਗਾ ਵੀ ਮਿਊਨਿਸਪਲ ਕਾਰਪੋਰੇਸ਼ਨ ਤੋਂ ਇਹ ਬਾਰੇ ਅਤੇ ਜਿਹੜੇ ਪੈਪ ਨੇ ਛੋਟੇ ਲੱਗਦਾ ਕਿ ਪੈਪ ਛੋਟੇ ਸਾਡੇ ਅੰਡਰ ਏਰੀਆ ਹੀ ਨਹੀਂ ਹੈ ਮੈਂ ਉਹਦੇ ਬਾਰੇ ਕੀ ਤੁਹਾਨੂੰ ਹੈ ਨਾ ਕੋਈ ਰਿਵਿਊ ਦੱਸਾਂ ਠੀਕ ਮੈਂ ਹਾਂ